बिस्मिल्लाहिर्रहमानिर्रहीम। अस्सलाम वालेकुम फ्रेंड्स, तुम देख रहे हो टीएस नॉलेज टीवी यूट्यूब चैनल। मैं थोड़ा उस तारिक सुल्तान। दोस्तों, आज असी उस फार्म पे मौजूद हैं जिस फार्म की पहलन जोटियां ने पाकिस्तान 2018 वर्ल्ड रिकॉर्ड लाया। दो दंद चार दंद कैटागरी के फिर अपना रिकॉर्ड ब्रेक करके 28 किलो 300 ग्राम का 2023 यूनिवर्सिटी ऑफ एग्रीकल्चर फैसलाबाद स्टेशन के उत्ते रिकॉर्ड बनाया, जिहड़ा कि एक आलमी रिकॉर्ड है। अज असी इस फार्म के ओनर जड़े ने उन्होंने को मौजूद हैं, उन्होंने को इन्हों की होम ब्रीड के बारे, ये होम ब्रीड किस तरह लेके चल रहे हैं, पहलन जोटियां किस तरह तैयार करते हैं, इस उत्ते दोस्तों मालूमात लेके देवे। और इन्हों का फार्म, चूंकि इन्होंने फार्म का स्ट्रक्चर बड़ा खूबसूरत बनाया और ये भी सारे दोस्तों असं विजिट कराने। अस्सलाम वालेकुम जी। वाली सलाम। सुनाओ जी, की हाल है? अल्हम्दुलिल्लाह तारिक भाई। थोड़ा जहा सानू सर अपना इंट्रोडक्शन करवाना है और उस बाद बाकी गल करने। मैं अपने इंट्रोडक्शन तो पहले थोड़ा PDFA की टीम और थोड़ा तारिक सुल्तान साहब का, आरफ साई साहब, प्रेजिडेंट साहब का शुक्रिया अदा करना और उन्होंने खराज तहसीन पेश करना कि उन्होंने फार्मर्स नू एक बड़ा अच्छा प्लेटफॉर्म मुहैया किया, जिदे ते हर फार्मर, हर आम और खास फार्मर, बड़ा और छोटा फार्मर परफॉर्म कर सकता है। बड़ी थोड़ी एक अच्छी एफर्ट है ऑनलाइन मेले जात दे वाले नाल जी जी। और इस मेले की वजह नाल जैसा कि तुसी देखिया कि बड़ा ज़्यादा टैलेंटेड टैलेंट नज़र आया, पोटेंशियल नज़र आया साड़ी माझ च जी जी। और ये इंशाल्लाह ताला मैं उम्मीद करना कि यह सिलसिला जारी रहेगा, जिस तरह लगातार 2 साल तुसी इन कामयाबी नाल इहदा इनकाद करवाया, मैं इस ते तुहानू मुबारकबाद देना। बहुत शुक्रिया जी, बहुत शुक्रिया। सैकेंड जी, ब्रीडिंग दे वाले नाल फार्मिंग नाल मेरा कोई 25 साल तो मैं परसनली मेरा जड़ा ना जी है वर्क 25 साल पहले मैं स्टार्ट की थी मेरी फार्मिंग ब्रीडिंग जी जी। और साड़ी होम ब्रीड दी है नर्सरी सारी। अच्छा अच्छा, इस पोर्शन दे विच जिहड़े बच्चे खलोते ने इहनां दी कितनी एज है? ये कोई 2 माह तो लैके 12 माह तक। अच्छा अच्छा, 12 माह। इहनां दे साड़ी ओह मज्जां ने जिहड़ियां रूटीन वाइज 18 तो 20 लीटर दुध करदियां ने। अच्छा, उहनां ने अच्छे बुल्स जिहड़े ने साड़े अपना रुस्तम बुल है। अच्छा, और नीली दे कोई अच्छे बुल जड़े ने असी उन्हां दी प्रजनी लई ते ए कह लो कि ज्यादा लकी ली। अच्छा माशाल्लाह, फीमेल कॉव्स ने सारे। अच्छा अच्छा माशाल्लाह। की इहनां दा सबस चारा असी इहनां नूं कम डालने आ कोई 1 साल दी उम्र, 6 महीने दी उम्र तक। अच्छा। साइलेज और तूड़ी तूड़ी ज्यादा इस्तेमाल करने नाल चोकर वगैरह, चोकर वगैरह मंडा छोड़ा इहनां वास्ते मंडा कोई तैयार करने। फिर उस जोटी 2 दंद सुंदी है और अपना बॉडी स्क्योर पूरा कर दी है, क्योंकि दूध ज्यादा ज्यादा जिस तरह देखा सोनी का जो बॉडी स्ट्रक्चर बॉडी स्क्योर जवान होने तक बनाया तो है गांव से शेड जड़ा जी जी, लेकिन कंस्ट्रक्शन चल रही है। अच्छा, अगे फिलहाल बफलो सेक्शन भी इधर है। अच्छा अच्छा। और अच्छा, इस पोर्शन मझा ने ये मिल्किंग ने जो ज्यादा देर दिन मझा सूई हैं। अच्छा अच्छा, कोई 5 माह प्लस। अच्छा, और नाल कुछ प्रेगनेंट भी ने। और मिल्किंग मिल्किंग प्रेगनेंट जानवर जड़े ने इस सेक्शन च। अच्छा अच्छा, गुड हो गया। तो ये गावा ने, ये गावा भी होम ब्रीड है सारी? गावा 80% होम ब्रीड ने और जितनी भी ने फर्स्ट कवर सेकंड ने ज्यादा गावा पुरानी गावा से बेच लेने अच्छी गावा जो जिसल गावा रल जाए। अलहमदुल्ला सिर्फ माझ तेनी काम किया, गां ते भी F1 असी तैयार की ने और दूसरे तीसरे सूबे उन्हों का जो दूध है ना जी जी। तो अच्छा अच्छा, 40 तो 45 लीटर। अच्छा अच्छा, साड़ी होम ब्रीड जरा गावा ने 40 तो 45 लीटर दूध किया माशाल्लाह। अफान भी गावां दी उत्ते माशाल्लाह बड़ा जबरदस्त जिहड़ियां गावां नजर आ रही, बड़ी अच्छी स्ट्रक्चर भी बड़ा बड़ा जबरदस्त। की समझे हो गां दी ब्रीड तैयार करना थोड़ा आसान है मज नालों या बराबर बराबर ही काम है? इसे तरह ही मुश्किल है? प्रोटोकॉल सेम है लेकिन बदकिस्मती नाल साडे मज ते काम नहीं होया। अच्छा, रिकॉर्ड कीपिंग दे वाले नाल वो असीं कह लो अपनी इनफॉर्मेशन होंदी परसनल
ਜੀ ਜੀ ਫਲਾਂ ਲਾਈਨ ਚੰਗੀ ਹੈ ਫਲਾਂ ਲਾਈਨ ਚੰਗੀ ਹੈ ਜੀ ਜੀ ਉਹ ਜਿਹੜੀ ਇਨਫੋਰਮੇਸ਼ਨ ਹੈ ਚੰਦ ਜਿਹੜੇ ਅੱਛੇ ਪ੍ਰੋਗਰੈਸਿਵ ਫਾਰਮਰਸ ਨੇ ਜਾਂ ਸ਼ੌਕੀਨ ਨੇ ਉਹਨਾਂ ਕੋਲੇ ਅੱਛਾ ਅੱਛਾ ਸਾਰੇ ਲੋਕਾਂ ਕੋਲ ਇਨਫੋਰਮੇਸ਼ਨ ਨਹੀਂ ਹੈ ਤੇ ਗਾਂ ਦੇ ਵਾਲੇ ਨਾਲ ਜਿਹੜਾ ਨਾ ਜੀ ਕਿਉਂਕਿ ਗਾਂ ਤੇ ਕੰਮ ਬੜਾ ਹੈ ਇੰਟਰਨੈਸ਼ਨਲੀ ਔਰ ਉਹਦੇ ਸੀਮਨਸ ਦੇ ਵਾਲੇ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਆਸਾਨੀ ਨਾਲ ਸਾਨੂੰ ਮਯਸਰ ਨੇ ਹਰ ਆਮ ਫਾਰਮਰ ਦੀ ਕਹਿ ਲਓ ਕਿ ਉਹਨਾਂ ਦੇ ਐਕਸੈਸ ਆਸਾਨ ਹੈ ਤੇ ਗਾਂ ਤੇ ਆਸਾਨ ਹੈ ਅੱਛਾ ਅੱਛਾ ਗਾਵਾਂ ਤੁਸੀਂ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਏਆਈ ਕਰਵਾ ਰਹੇ ਹੋ ਜਾਂ ਨੈਚੁਰਲੀ ਕਰਵਾਏ ਅੱਛਾ ਤਰਕ ਭਾਈ ਇਹ ਦੋਨੋਂ ਕੰਮ ਦੋਨੋਂ ਫਾਰਮੈਟ ਯੂਜ਼ ਕੀਤੇ ਨੇ ਅੱਛਾ ਲੇਕਿਨ ਜੀ ਮੈਨੂੰ ਜਿਹੜੇ ਜ਼ਿਆਦਾ ਅੱਛੇ ਰਿਜ਼ਲਟ ਆਏ ਨੇ ਨਾ ਜੀ ਜੀ ਉਹ ਬੁੱਲ ਦੇ ਨਾਲ ਅੱਛਾ ਬੁੱਲ ਦੇ ਜਿਹੜੇ ਬੁੱਲ ਮੈਂ ਖੁਦ ਜਿਹਦੀ ਮਾਂ ਦੇਖ ਕੇ ਲੈ ਕੇ ਆਇਆ ਬੁੱਲ ਅੱਛਾ ਮਸਲਨ ਜਿਹੜੀਆਂ ਗਾਵਾਂ ਬਾਰ ਇੰਪੋਰਟ ਹੋਈਆਂ ਨੇ ਅੱਛਾ ਅੱਛਾ 2001 'ਚ ਮੈਂ ਇੱਕ ਬੁੱਲ ਬੱਚਾ ਲੈ ਕੇ ਆਇਆ ਸੀ ਨੈਸਲੇ ਦੇ ਫਾਰਮ ਤੋਂ ਰਿਨਾਲਾ ਹੁਰਤ ਉਹਨਾਂ ਦੇ ਮਾਡਲ ਫਾਰਮ ਜੀ ਜੀ ਉਹ ਬੱਚਾ ਤਿਆਰ ਕੀਤਾ ਔਰ ਉਹਦੀਆਂ ਜਿਹੜੀਆਂ ਗਾਵਾਂ ਆਈਆਂ ਨੇ ਹੁਣ ਸਾਡੇ ਕੋਲ ਉਹ ਕੋਈ ਦੂਸਰੀ ਤੀਸਰੀ ਲੈਕਟੇਸ਼ਨ 'ਚ ਉਹਨਾਂ ਦਾ ਕੋਈ 45 ਪਲੱਸ ਲੀਟਰ ਦੁੱਧ ਮਾਸ਼ਾ ਅੱਲਾ ਜ਼ਬਰਦਸਤ ਜ਼ਬਰਦਸਤ ਅਤੇ ਉਹ ਮੇਰਾ ਉਸ ਪੀਰੀਅਡ ਦੇ ਦੌਰਾਨ ਮੈਂ ਸੀਮਨ ਦਾ ਵੀ ਮੈਂ ਇਸਤੇਮਾਲ ਕੀਤਾ ਹੈ ਲੇਕਿਨ ਅਸੀਂ ਜੋ ਸੀਮਨ ਲਏ ਜਿਹੜੇ ਸੀਮਨ ਵੇਚਣ ਵਾਲੀਆਂ ਕੰਪਨੀਆਂ ਨੇ ਉਹਨਾਂ 'ਚ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਇੱਕ ਦੋ ਕੰਪਨੀਆਂ ਦਾ ਬੜਾ ਅੱਛਾ ਨਾਮ ਸੀ ਲੇਕਿਨ ਜੋ ਉਹਨਾਂ ਨੇ ਸਾਨੂੰ ਦਿੱਤਾ ਜੋ ਕਲੇਮ ਕੀਤਾ ਉਹ ਨਹੀਂ ਸੀ ਆਇਆ ਉਹ ਅੱਛੇ ਰਿਜ਼ਲਟ ਨਹੀਂ ਮਿਲੇ ਇਸ ਵਾਸਤੇ ਜ਼ਿਆਦਾ ਬਿਲੀਵ ਮੇਰਾ ਜਿਹੜਾ ਨਾ ਉਹ AI ਦੇ ਆ ਸੌਰੀ ਨੈਚੁਰਲ ਨੈਚੁਰਲ ਮੀਟਿੰਗ ਤੇ ਬੋਲ ਅੱਛਾ ਜਿਹੜਾ ਲੇਕਿਨ ਹੁਣ ਚੀਜ਼ਾਂ ਕਾਫੀ ਚੇਂਜ ਹੋ ਗਈਆਂ ਨੇ ਜੀ ਜੀ ਤੇ ਇਨਫੋਰਮੇਸ਼ਨ ਲੈਵਲ ਜਿਹੜਾ ਜੀ ਜੀ ਆਸਾਨ ਹੋ ਗਿਆ ਕਿ ਐਕਸੈਸ ਜਿਹੜਾ ਸਹੀ ਜਿਹੜੇ ਰਿਕਾਰਡਸ ਨੇ ਉਹਨਾਂ ਤੇ ਸੋ ਥਰੂ ਸੋਸ਼ਲ ਮੀਡੀਆ ਲੋਕਾਂ ਵਿੱਚ ਸ਼ੌਕ ਜ਼ਿਆਦਾ ਹੈ ਔਰ ਕਹਿ ਲਓ ਕੰਪੀਟੀਸ਼ਨ ਬੜਾ ਮਾਰਕੀਟ ਜੀ ਜੀ ਇਹਨਾਂ ਦੀ ਫੀਡਿੰਗ ਵਿੱਚ 2D ਔਰ 1D ਸਾਇਲੇਜ ਨਹੀਂ ਨਹੀਂ ਗਾਵਾਂ ਨੂੰ ਅਸੀਂ ਜਿਹੜੀ ਸਾਇਲੇਜ ਇੱਕ ਟਾਈਮ ਸਾਇਲੇਜ ਔਰ ਮੇਰੀ ਜਿਹੜੀ ਫਾਰਮਿੰਗ ਹੈ ਇਹਦੇ 'ਚ ਮੈਂ ਨਾ ਇੱਕ ਟਾਈਮ ਸਬਜ਼ ਚਾਰਾ ਸਮੇਂ ਨਾ ਕਿ ਜ਼ਰੂਰੀ ਹੈ ਜੀ ਜੀ ਮੇਰਾ ਇਹ ਜਿਹੜੀ ਅਪਰੋਚ ਹੈ ਨਾ ਕਿ ਪਿਛਲੇ 10 ਸਾਲ ਤੋਂ ਕਿਉਂਕਿ ਮੈਂ ਕਮਰਸ਼ੀਅਲ ਫਾਰਮਿੰਗ ਵੀ ਕਰ ਰਿਹਾ ਜੀ ਜੀ ਉਹਦੇ 'ਚ ਸਾਨੂੰ ਅੱਛੇ ਰਿਜ਼ਲਟਸ ਮਿਲੇ ਨੇ ਇੱਕ ਟਾਈਮ ਸਾਇਲੇਜ ਤੋੜੀ ਔਰ ਇੱਕ ਟਾਈਮ ਸਬਜ਼ ਚਾਰਾ ਜਿਸ ਟਾਈਮ ਅਸੀਂ ਇੱਕ ਟਾਈਮ ਸਬਜ਼ ਚਾਰਾ ਦਿੰਦੇ ਹਾਂ ਇੱਕ ਟਾਈਮ ਸਾਇਲੇਜ ਦਿੰਦੇ ਹਾਂ ਜੀ ਜੀ ਸਾਇਲੇਜ ਤੋੜੀ ਮਿਕਸ ਉਸ ਟਾਈਮ ਸਾਡੀ ਜਿਹੜੀ ਪ੍ਰੋਡਕਸ਼ਨ ਹੈ ਫਾਰਮ ਦੀ ਅੱਛੀ ਹੁੰਦੀ ਹੈ ਅੱਛਾ ਅੱਛਾ ਇੱਕ ਗਾਵਾਂ ਦਾ ਮੱਝਾਂ ਦੋਵਾਂ ਵਿੱਚ ਸੇਮ ਮਾਡਲ ਸੇਮ ਮਾਡਲ ਅੱਛਾ ਅੱਛਾ ਇੱਕ ਟਾਈਮ ਸਬ ਚਾਰਾ ਇੱਕ ਟਾਈਮ ਤੂੜੀ ਸਾਇਲੇਜ ਇੱਕ ਟਾਈਮ ਤੂੜੀ ਔਰ ਸਾਇਲੇਜ ਵੰਡਾ ਨਾਲ ਕਿਉਂਕਿ ਕਮਰਸ਼ੀਅਲ ਫਾਰਮਿੰਗ ਦੀ ਸਾਇਲੇਜ ਤੋਂ ਬਗੈਰ ਜਿਹੜਾ ਨਾ ਤੁਸੀਂ ਪ੍ਰੋਪਰ ਫੀਡਿੰਗ ਜਿਹੜਾ ਨਾ ਮਾਡਲ ਅੱਜ ਜਾਨਵਰ ਦਾ ਬਾਡੀ ਰਿਕੁਆਇਰਮੈਂਟਸ ਪੂਰੀ ਨਹੀਂ ਹੁੰਦੀ ਕਿਉਂਕਿ ਡੇਲੀ ਚਾਰਾ ਮੈਨੇਜ ਕਰਨਾ ਮਸਾਇਲ ਲੇਬਰ ਇਸ਼ੂਜ਼ ਬੜੇ ਨੇ ਸੜੇ ਮਸ਼ੀਨੀ ਦਾ ਇਸਤੇਮਾਲ ਕਰਤੇ ਜੀ ਉਸ ਵਜ੍ਹਾ ਨਾਲ ਫਿਰ ਸਾਇਲੇਜ ਦਾ ਆਉਣਾ ਜਿਹੜਾ ਨਾ ਇਹ ਜ਼ਿਆਦਾ ਜ਼ਰੂਰੀ ਹੈ ਜੀ ਜੀ ਠੀਕ ਤੁਹਾਡੇ ਕੋਲ ਸਾਇਲੇਜ ਹੈ ਤਾਂ ਤੁਹਾਨੂੰ ਬੜੇ ਸਾਰੇ ਮਸਾਇਲ ਤੋਂ ਤੁਸੀਂ ਬਚ ਸਕਦੇ ਗੁੱਡ ਹੋ ਗਿਆ ਚੈਰ ਫਾਰਮ ਵੀ ਤੁਸੀਂ ਕਿਉਂਕਿ ਮਿਕਸ ਫਾਰਮਿੰਗ ਕਰ ਰਹੇ ਹੋ ਮੱਝਾਂ ਦੀ ਗਾਵਾਂ ਦੀ ਗਵਾਲ ਦੇ ਵਿੱਚ ਮਤਲਬ ਕਮਰਸ਼ੀਅਲ ਫਾਰਮਿੰਗ ਦੇ ਵਿੱਚ ਮੱਝ ਔਰ ਗਾਂ ਨੂੰ ਅਗਰ ਲਿਆ ਜਾਵੇ ਤਾਂ ਕਿਤਨੇ ਲੀਟਰ ਵਾਲੀ ਮੱਝ ਜਿਹੜੀ ਹੈ ਉਹ ਪ੍ਰੋਫਿਟੇਬਲ ਹੁੰਦੀ ਔਰ ਉਸ ਤੋਂ ਥੱਲੇ ਕਹਿ ਲਓ ਕਿ ਉਹ ਪ੍ਰੋਫਿਟੇਬਲ ਨਹੀਂ ਅਸਲ ਦੋ ਚੀਜ਼ਾਂ ਨੇ ਇੱਕ ਤਾਂ ਤੁਸੀਂ ਫਾਰਮ ਦੀ ਐਵਰੇਜ ਲੈਣੀ ਹੈ ਜੀ ਜੀ ਤੇ ਤੁਸੀਂ ਤੁਹਾਡਾ ਜਿਹੜਾ ਬਫਲੋ ਸੈਕਸ਼ਨ ਹੈ ਉਹਦੇ ਤੁਹਾਡੀ ਐਵਰੇਜ ਕਿੰਨੀ ਹੈ ਜੀ ਜੀ ਮੈਂ ਸਮਝਣਾ ਕਿ 10 ਲੀਟਰ ਐਵਰੇਜ ਤੇ ਤੁਸੀਂ ਸਰਵਾਈਵ ਕਰ ਸਕਦੇ ਹੋ ਬਫਲੋ ਅੱਛਾ ਅੱਛਾ ਔਰ ਉਹ 10 ਲੀਟਰ ਉਸ ਸੂਰਤ 'ਚ ਆ ਸਕਦੀ ਹੈ ਕਿ ਜਿਹੜੀ ਤੁਹਾਡੀ ਬਫਲੋ ਦੀ ਸਿਲੈਕਸ਼ਨ ਹੈ ਨਾ ਜੀ ਜੀ ਹਰਡ ਦੀ ਉਹਦੇ 'ਚ ਪੀਕ ਟਾਈਮ ਤੇ ਜਿਹੜੀ ਬਫਲੋ ਨੇ ਤੁਹਾਡੀ ਉਹ 14 ਲੀਟਰ ਤੋਂ ਕਮ ਨਾ ਹੋਵੇ ਅੱਛਾ ਪੀਕ ਟਾਈਮ ਅਗਰ ਹਾਂ ਉਹਦਾ ਪੀਕ ਟਾਈਮ ਜੀ ਜੀ ਇਹ 14 ਲੀਟਰ ਤਰਕ ਭਾਈ ਬੜਾ ਦੁੱਧ ਹੁੰਦਾ ਹੈ ਜੀ ਜੀ ਅਗਰ ਉਹਨੂੰ ਕੰਡੇ ਤੇ ਰੱਖੀਏ ਨਾ 7 ਲੀਟਰ ਬੜਾ ਦੁੱਧ ਹੁੰਦਾ ਹੈ ਜੀ ਅਗਰ ਤੁਸੀਂ ਕੋਸ਼ਿਸ਼ ਕਰਕੇ 16 ਔਰ 18 ਵਾਲੀ ਸਾਈਡ ਤੇ ਆ ਜਾਓ ਜੀ ਜੀ ਇਹ ਇੱਕ ਬੋਨਸ ਹੈ ਜ਼ਬਰਦਸਤ ਹੋ ਗਿਆ ਕਿਉਂਕਿ ਸਾਡਾ ਕਾਫੀ ਪੁਰਾਣਾ ਹੈ ਜੀ ਫਾਰਮਿੰਗ ਨਾਲ ਕਮਰਸ਼ੀਅਲ ਫਾਰਮਿੰਗ ਕੋਈ ਅਸੀਂ ਮੇਲਾ ਜਾਤ ਵਿੱਚ ਸਾਡੀ ਦਿਲਚਸਪੀ ਹੁੰਦੀ ਅਸੀਂ ਕੋਸ਼ਿਸ਼ ਕਰਕੇ ਕਮਰਸ਼ੀਅਲ ਆਪਣੇ ਜਿਹੜੇ ਜਾਨਵਰ ਨੇ ਕਮਰਸ਼ੀਅਲ ਕੰਮ ਵਾਸਤੇ ਉਹ ਵੀ ਕਰਨੇ ਆ ਕਿ ਯਾਰ 16 ਪਲੱਸ ਹੋਏ ਐਟਲੀਸਟ ਐਟਲੀਸਟ ਫਿਰ ਜਿਹੜਾ ਜਾਨਵਰ ਅਸੀਂ ਲੈਂਦੇ ਹਾਂ ਲੇਕਿਨ 18 ਵਾਲਾ 16 ਵਾਲਾ ਨਿਕਲ ਆਇਆ ਉਹਨੂੰ ਰੱਖ ਲੈਂਦੇ ਹਾਂ ਅਗਲੇ ਦੂਸਰੇ ਸਾਨੂੰ ਸੇਲ ਕਰਤਾ ਸੇਲ ਜਿਹੜਾ ਪੋਟੈਂਸ਼ੀਅਲ ਵਾਲਾ ਜਾਨਵਰ ਉਹਨੂੰ ਰੱਖ ਲਿਆ ਅੱਛਾ ਇਸ ਸ਼ੈਡ ਦੇ ਵਿੱਚ ਜਿਹੜਾ ਅਸੀਂ ਇੱਥੇ ਖਲੋਤੇ ਹਾਂ ਜੀ ਜੀ ਅਸੀਂ ਤੁਹਾਡੇ ਕੋਲ ਪ੍ਰੈਗਨੈਂਟ ਔਰ ਨੀਅਰ ਟੂ ਡਰਾਈ ਜਾਨਵਰ ਨੇ ਜੀ ਇਹਨਾਂ ਦੇ ਵਿੱਚ ਪੀਕ ਟਾਈਮ ਦੇ ਉੱਤੇ ਜਾਨਵਰਾਂ ਦਾ ਕੀ ਰਿਹਾ ਪੋਟੈਂਸ਼ੀਅਲ ਮੱਝਾਂ ਦੇ ਵਿੱਚ ਇਹਨਾਂ 'ਚ ਹੈ ਜਿੰਨੇ ਜਾਨਵਰ ਨੇ ਜਿੰਨੀਆਂ ਮੱਝਾਂ ਨੇ ਜੀ ਇਹਨਾਂ 'ਚ ਅਲਹਮਦੁਲਿਲਾ ਕੋਈ ਵੀ 16 ਲੀਟਰ ਤੋਂ ਕਮ ਨਹੀਂ ਪੀਕ ਟਾਈਮ ਤੇ ਅੱਛਾ ਮਤਲਬ ਕੁਝ ਜਾਨਵਰ 20 ਲੀਟਰ ਵਾਲੇ ਵੀ ਹੈ ਨੇ ਅੱਛਾ 20 ਲੀਟਰ 8-10 ਐਸ ਇਹਨਾਂ 'ਚ ਕੋਈ ਕਿਉਂਕਿ ਮੇਰਾ ਬਰੀਡਿੰਗ ਨਾਲ ਬੜਾ ਇੱਕ ਮੈਂ ਮਤਲਬ ਬਰੀਡਿੰਗ ਜਿਹੜਾ ਸਬਜੈਕਟ ਹੈ ਨਾ ਮੇਰਾ ਫੇਵਰਿਟ ਹੈ ਜੀ ਜੀ ਤੇ ਮੈਂ ਨਾ ਕਿ ਕਮ ਸੇ ਕਮ ਤੁਹਾਡੇ ਕੋਲ ਬੇਸ ਐਸੀ ਹੋਏ ਜਿਹੜੀ ਮੈਂ 18 ਲੀਟਰ ਜਾਂ 20 ਲੀਟਰ ਹੋਵੇ ਅੱਛੇ ਬੁੱਲ ਦਾ ਇਸਤੇਮਾਲ ਕਰਕੇ ਜੀ ਜੀ ਤੁਸੀਂ ਫਿਊਚਰ ਜਿਹੜਾ ਨਾ ਉਹ
ਮਤਲਬ ਅੱਛੀ ਮੱਝ ਬਣਾ ਸਕਦੇ ਫਾਰਮ ਪ੍ਰੋਫਿਟੇਬਲ ਹੋਵੇ ਤੇ ਔਰ ਜਿਹੜੀ ਮੱਝ ਤੁਸੀਂ ਖੁਦ ਪੈਦਾ ਕਰਨੀ ਹੈ ਨਾ ਜੀ ਖੁਦ ਬਣਾਣੀ ਹੈ ਜੀ ਜੀ ਜਿਹੜੀ ਉਹਦੀ ਮੱਝ ਜਾਂ ਗਾਂ ਹੈ ਪ੍ਰੈਕਟੀਕਲ ਇਹ ਮੈਂ ਦੇਖਿਆ ਤੇ ਉਹਦਾ ਨੇਮਲ ਬਦਲ ਬੜੀ ਮਾਰਕੀਟ ਅਗਰ ਮਿਲਦਾ ਤੇ ਤੁਸੀਂ ਉਹ ਤੁਹਾਡੀ ਮਤਲਬ ਖੁਸ਼ਕਿਸਮਤੀ ਵੀ ਹੈ ਲੇਕਿਨ ਇਕਨੋਮਿਕਲ ਵੀ ਜਿਹੜਾ ਨਾ ਵਾਇਬਲ ਨਹੀਂ ਮਤਲਬ ਜਾਨਵਰ ਜਿਹੜਾ ਅੱਛਾ ਦੇਖੋ ਅੱਛੀ ਮੱਝ ਕੋਈ 25 ਲੀਟਰ ਵਾਲੀ ਜਾਂ 20 ਲੀਟਰ ਵਾਲੀ ਅਗਰ ਉਹ ਖੂਬਸੂਰਤ ਵੀ ਹੋਵੇ ਤਾਂ ਉਹਦੀ ਅੱਜ ਕੱਲ੍ਹ ਪ੍ਰਾਈਸ 20 ਲੱਖ ਦੇ ਅਰਾਊਂਡ ਬੋਟ ਚਲੀ ਗਈ ਔਰ ਮੇਲੇ ਦੇ ਸੀਜ਼ਨ ਤੇ 25 ਲੱਖ ਦੀ ਵੀ ਕੋਈ ਮੱਝ ਨਹੀਂ ਦਿੰਦਾ ਜੀ ਜਨੂਨ ਜਦੋਂ ਕੋਈ 22-24 ਲੀਟਰ ਹੈ ਜੀ ਅੱਛਾ ਫਨ ਵੀ ਇਹ ਜਿਹੜਾ ਸ਼ੈੱਡ ਹੈ ਟੋਟਲ ਇਹਦੀ ਕਿਤਨਾ ਹੈ ਇਸ ਦਾ ਏਰੀਆ ਇਹ ਜੀ 3 ਏਕੜ ਨੇ ਅੱਛਾ ਫਾਰਮ ਦਾ ਰਕਬਾ ਟੋਟਲ ਫਾਰਮ ਦਾ ਰਕਬਾ ਜਿਹੜਾ ਸਿਰਫ ਫਾਰਮ ਹੈ ਅੱਛਾ ਅੱਛਾ ਬਾਕੀ ਜਿਹੜਾ ਸਾਡਾ ਘਰ ਵਾਲੀ ਜਗ੍ਹਾ ਲੈਦਾ ਇਹ 5 ਏਕੜ ਦੀ ਹੈ ਪੂਰੀ ਲਾਈਨ ਜਿਹੜੀ ਅਸੀਂ ਅੱਛਾ ਉਹ ਰੱਖੀ ਅੱਛਾ ਅੱਛਾ ਉਹਦੇ ਫਾਰਮ ਮੈਂ ਔਰ ਆਪਣਾ ਘਰ ਔਰ ਬੈਠਣੇ ਦਾ ਡੇਰਾ ਸ਼ੇਰਾ ਇਹ 3 ਏਕੜ ਜਿਹੜੇ ਨੂੰ ਫਾਰਮ ਵਾਸਤੇ ਕੀਤੇ ਨੇ ਅੱਛਾ ਇਹ ਗਾਵਾਂ ਵਾਸਤੇ ਪੰਖੇ ਪੁੰਖੇ ਗਰਮੀਆਂ ਦੇ ਵਿੱਚ ਲਵਾਉਂਦੇ ਹੋ ਜਾਂ ਕਿਉਂ ਬਿਲਕੁਲ ਇਹ ਨਹੀਂ ਕਿਉਂਕਿ ਨਈ ਕੰਸਟਰਕਸ਼ਨ ਹੋਈ ਹੈ ਉਹ ਸਰਦੀਆਂ 'ਚ ਸਾਨੂੰ ਜ਼ਰੂਰਤ ਨਹੀਂ ਮੌਸਮ ਆ ਗਿਆ ਤੇ ਸ਼ਾਵਰਿੰਗ ਔਰ ਜਿਹੜੇ ਆਟੋਮੈਟਿਕ ਫੈਨਸ ਜਿਹੜੇ ਨਾ ਉਹ ਸਿਸਟਮ ਇਨ ਚੱਲ ਰਿਹਾ ਫਾਰਮ ਦੀ ਲੋਕੇਸ਼ਨ ਬੜੀ ਜ਼ਬਰਦਸਤ ਹੈ ਉੱਤੇ ਮੋਟਰਸਾਈਕਲ ਆਪਣਾ ਮੋਟਰਵੇ ਗੁਜ਼ਰ ਰਹੀ ਹੈ ਔਰ ਇਹ ਸਾਰਿਆ ਏਰੀਆ ਜਿਹੜਾ ਨਜ਼ਰ ਆ ਰਿਹਾ ਸਾਰਾ ਕਵਰ ਹੋ ਜਾਏਗਾ ਪਿਲਰ ਬਣੇ ਹੋਏ ਨੇ ਅੱਛਾ ਇਹ ਇਹ ਸ਼ੈਡ ਜਿਹੜਾ ਹੈ ਇਹ ਇਹ ਕਿਸ ਪਰਪਸ ਵਾਸਤੇ ਇਹ ਜਿਹੜਾ ਪਿਛਲਾ ਸਾਈਡ ਪੇਂਟ ਹੋਇਆ ਨੇ ਜੀ ਇਹ ਗਾਵਾਂ ਵਾਸਤੇ ਬਣਾਇਆ ਔਰ ਜਿਹੜੀ ਸਾਡੀ ਲੈਫਟ ਸਾਈਡ ਜਗ੍ਹਾ ਹੈ ਵੀ ਗਾਵਾਂ ਦੀ ਅੱਛਾ ਅੱਛਾ ਇਹਨੂੰ ਮੈਂ ਸੋਚ ਰਿਹਾ ਕਿ ਸ਼ਾਇਦ ਇਹਨੂੰ ਅਸੀਂ ਕੰਟਰੋਲ ਬਣਾਈਏ ਲੇਕਿਨ ਕੁਝ ਦੋਸਤਾਂ ਦੀ ਰਾਏ ਹੈ ਕਿ ਕੰਟਰੋਲ ਦੀ ਬਜਾਏ ਸੈਮੀ ਕੰਟਰੋਲ ਜ਼ਿਆਦਾ ਬਿਹਤਰ ਹੈ ਤੇ ਮੇਰਾ ਥੋੜਾ ਹੈ ਸੀ ਪਲਾਨ ਕਿ ਮੈਂ ਐਗਜ਼ੌਟਿਕ ਬਰੀਡ ਵੱਲ ਜਾਵਾਂ ਅੱਛਾ 20 ਐਨੀਮਲ ਤਾਂ ਕਿ ਫਾਰਮ ਦੀ ਜਿਹੜੀ ਓਵਰਆਲ ਐਵਰੇਜ ਹੈ ਨਾ ਦੁੱਧ ਦੀ ਉਹ ਅੱਛੀ ਆਏ ਉੱਪਰ ਚਲੀ ਜਾਏ ਅਗਰ ਐਗਜ਼ੌਟਿਕ 'ਚ ਹੈ ਕਿ ਤੁਸੀਂ ਜਾਨਵਰਾਂ ਕੋਲ ਪੀਕ ਤੇ 40 ਲੀਟਰ ਉਹਨਾਂ ਕੋਲ ਲੈ ਸਕਦੇ ਹੋ ਤੇ 45 ਲੀਟਰ ਜਾਨਵਰ ਤੁਸੀਂ ਪੈਦਾ ਕਰ ਲੈਣ ਤਾਂ ਫਿਰ ਐਗਜ਼ੌਟਿਕ ਲਈ ਜ਼ਰੂਰ ਜਾਣਾ ਨਹੀਂ ਉਹ ਬਿਲਕੁਲ ਹੈ ਨੇ 45 ਲੀਟਰ ਬਿਲਕੁਲ ਹੈ ਨੇ ਲੇਕਿਨ ਸਾਰੇ 10-20 ਲੈਣ ਦਾ ਮਕਸਦ ਹੈ ਕਿ ਅਸੀਂ ਉਹਨਾਂ ਨੂੰ ਕ੍ਰਾਸ ਸਾਹੀਵਾਲ ਤੋਂ ਜਾਂ ਚੋਲਸਤਾਨ ਜਾਂ ਉਹ ਗਿਰ ਮਾਡਲ ਤੇ ਗਿਰਲੈਂਡੋ ਮਾਡਲ ਤੇ ਮੇਰਾ ਹੈ ਮਤਲਬ ਤੁਸੀਂ ਅੱਗੇ ਵੀ ਨੈਕਸਟ ਆਪਣੀ ਬੀਡੀ ਮੇਰਾ ਪਲਾਨ ਸੀ ਜੀ IVF ਲੈਬ ਹੈ ਫਾਰਮ ਤੇ ਇਸ ਤੋਂ ਇਲਾਵਾ ਸੀਮਨ ਯੂਨਿਟ ਜਿਹੜਾ ਇਹ ਵੀ ਫਾਰਮ ਤੇ ਲੈਬ ਮੇਰਾ ਆਪਣੇ ਗੁਲ ਸੇ ਮੈਂ ਸੀਮਨ ਵੀ ਬਣਾਵਾਂ ਔਰ IVF ਲੈਬ ਇਨਸ਼ਾਅੱਲਾ ਫਿਊਚਰ ਚ ਇਸ ਫਾਰਮ ਤੇ ਬਣੇਗੀ ਔਰ ਉਹ ਅਸੀਂ ਗਾਂ ਤੇ ਵੀ ਕੰਮ ਕਰਾਂਗੇ ਮੱਝ ਤੇ ਵੀ ਜਿਹੜਾ ਸਫ਼ਰ ਹੈ ਕੋਈ 20 ਸਾਲਾਂ 'ਚ 10 ਸਾਲਾਂ 'ਚ ਹੋਣਾ ਅਸੀਂ ਕੋਸ਼ਿਸ਼ ਕਰਾਂਗੇ ਉਹ ਸਫ਼ਰ 3 ਸਾਲ 'ਚ ਜੀ ਜੀ ਹੋ ਗਿਆ ਇਹ 200 ਮਿਲਕਿੰਗ ਸ਼ੈੱਡ ਇਹ ਬਫਲੋ ਮਿਲਕਿੰਗ ਸ਼ੈੱਡ ਹੈ ਜੀ ਜੀ ਔਰ ਜਾਨਵਰ ਦੀ ਮਿਲਕਿੰਗ ਉਹਨੂੰ ਅਸੀਂ ਆਪਣੇ ਜ਼ਰੂਰਤ ਦੇ ਹਿਸਾਬ ਨਾਲ ਡਿਜ਼ਾਈਨ ਕੀਤਾ ਹੈ ਅੱਛਾ ਅੱਛਾ ਇਹ ਸਾਡਾ ਅਲੀਟ ਜਿਹੜਾ ਅੱਛਾ ਅਸਵਾ ਲਾਈਨ ਔਰ ਅਲੀਟ ਬਫਲੋਜ਼ ਨੇ ਅੱਛਾ ਅੱਛਾ ਜਿਹੜੀਆਂ ਮਿਲਕਿੰਗਸ ਨੇ ਕੁਛ ਡਰਾਈ ਜੀ ਗੁੱਡ ਹੋ ਗਿਆ ਅੱਛਾ ਇਹ ਸਾਰੀ ਟੋਟਲ ਜਿਹੜੀ ਉਸ ਵਾ ਬਲੱਡ ਲਾਈਨ ਨੇ ਤਕਰੀਬਨ ਮੇਰੇ ਖਿਆਲ ਇਹ 40-45 ਜਾਨਵਰ ਹੈ ਨੇ ਅੱਛਾ ਇਹਨਾਂ ਉੱਤੇ ਵੀਡੀਓ ਦਾ ਇੱਕ ਪਾਰਟ ਅਲੱਗਾ ਬਣੇਗਾ ਅਤੇ ਬਾਕੀ ਜਿਹੜੇ ਜਾਨਵਰ ਨੇ ਬਾਕੀ ਹਿੱਸੇ ਨੇ ਉਹ ਜ਼ਰਾ ਦੋਸਤਾਂ ਨੂੰ ਵਿਖਾਓ ਹਾਂਜੀ ਤਾਰਕ ਭਾਈ ਇਹ ਜਿਹੜਾ ਸਾਡਾ ਹੈ ਨਾ ਜੀ ਪੋਰਸ਼ਨ ਇਹਦੇ 'ਚ ਡਰਾਈ ਐਨੀਮਲਸ ਨੇ ਪ੍ਰੈਗਨੈਂਟ ਅੱਛਾ ਅੱਛਾ ਡਰਾਈ ਪ੍ਰੈਗਨੈਂਟ ਮਤਲਬ ਕਿਤਨੇ ਮਹੀਨੇ ਦੇ ਇੱਥੇ ਜਿਹੜੇ ਬੈਠੇ ਨੇ ਇਹ ਤਕਰੀਬਨ 6+ ਜਿਹੜੇ ਜਾਨਵਰ ਨੇ 6 ਮੰਥ+ ਹੈ ਨੇ ਅੱਛਾ ਅੱਛਾ ਔਰ ਪ੍ਰੈਗਨੈਂਟ ਨੇ ਇਹਨਾਂ ਦੀ ਪ੍ਰੈਗਨੈਂਸੀ ਚੈੱਕ ਹੋ ਚੁੱਕੀ ਹੈ ਅੱਛਾ ਅੱਛਾ ਕਨਫਰਮ ਪ੍ਰੈਗਨੈਂਟ ਉਹ ਇਸ ਪੋਰਸ਼ਨ ਦੇ ਵਿੱਚ ਇਸ ਪੋਰਸ਼ਨ 'ਚ ਨੇ ਜ਼ਬਰਦਸਤ ਹੋ ਗਿਆ ਡਿਫੈਕਟ ਨੇ ਔਰ ਕੁਛ ਜਿਹੜੇ ਅੱਛਾ ਅੱਛਾ ਇਹ ਜਿਹੜੀਆਂ ਜੋੜੀਆਂ ਸਾਰੀਆਂ ਨੇ ਇੱਥੇ ਬੈਠੀਆਂ ਨੇ ਇਹ ਵੀ ਪ੍ਰੈਗਨੈਂਟ ਨੇ ਛੋਟੀਆਂ ਵਾਲਾ ਜਿਹੜਾ ਪਾਰਟ ਉਹਨਾਂ ਦੀ ਅਗਲਾ ਹਾਂਜੀ ਪ੍ਰੈਗਨੈਂਟ ਛੋਟੀਆਂ ਕੁਛ ਇਧਰ ਲੱਗੀਆਂ ਅੱਛਾ ਅੱਛਾ ਹੀਫਰਸ ਜਿਹੜੇ ਇਹਨਾਂ ਨੂੰ ਅਸੀਂ ਪ੍ਰੋਟੋਕੋਲ ਲਾਣੇ ਨੇ ਇਨਸ਼ਾਅੱਲਾ ਨੈਕਸਟ ਈਅਰ ਜਿਹੜਾ ਨਾ ਤਾਂ ਕਿ ਕਨਸੀਵ ਕਰਨ ਇਹ ਸਾਰੀਆਂ ਨੀਅਰ ਟੂ ਪਾਚ ਕਹਿ ਲਓ ਅੱਛਾ ਇਹ ਇਹਨਾਂ ਦੀ ਤਕਰੀਬਨ ਏਜ ਕਿਤਨੀ ਹੈ ਇਹਨਾਂ ਦੀ ਜਿਹੜੀ ਇਹ ਛੋਟੀਆਂ ਕੋਈ 1.5 ਸਾਲ 2 ਸਾਲ 1.5-2 ਸਾਲ ਦੇ ਦਰਮਿਆਨ ਨੇ ਅੱਛਾ ਅੱਛਾ ਇਹ ਮਾਸ਼ਾਅੱਲਾ ਕਿੰਨੀਆਂ ਹੈ ਕਿ ਮੇਰੇ ਖਿਆਲ ਕੋਈ 20-25 ਤਾਂ ਹੋਣਗੀਆਂ ਇਹ ਕੋਈ ਇਹਨਾਂ ਦੀ ਸਟਰੈਂਥ ਕੋਈ 20 ਹੈ ਨੇ 20-25 ਅੱਛਾ ਅੱਛਾ ਕੁਝ ਜੋਟੀਆਂ ਬੈਕ ਤੇ ਨੇ ਜਿਹੜੀਆਂ ਸਾਲ ਦੀਆਂ ਨੇ ਅੱਛਾ ਅੱਛਾ ਕੁਝ ਜਾਨਵਰ ਉਧਰ ਨੇ ਵੀ 25 ਅੱਛਾ ਦੂਸਰੀ ਸਾਈਡ ਤੇ ਉਹ ਸਾਈਡ ਤੇ ਤੇ ਇਹ ਫਾਰਮ ਦਾ ਮੁਕੰਮਲ ਨਹੀਂ ਹੋਇਆ ਸਾਡਾ ਜਿਹੜਾ ਕੰਸਟਰਕਸ਼ਨ ਚੱਲ ਰਹੀ ਤਾਂ ਤੁਸੀਂ ਦੇਖਿਆ ਹੀ ਹੈ ਜੀ ਉਹ ਆਸਾ ਆਸਾ ਜੋਂ ਜੋਂ ਕੰਪਲੀਟ ਹੋਏਗਾ ਫਿਰ ਸਾਰੇ ਜਾਨਵਰ ਪਾਰਟ ਵਾਈਜ਼ ਨਾ ਉਧਰ ਚਲੇ ਜਾਣਗੇ ਅੱਛਾ ਅੱਛਾ ਇਰਫਾਨ ਭਾਈ ਇਹ ਕਿੰਨੇ ਆਪਣਾ ਤੁਹਾਡੇ ਕੋਲ ਡਿਲੀਵਰੀ ਜਿਹੜੀ ਚੋਂ ਤੁਹਾਡਾ ਦੁਨੀਆ ਚੋਗੀਆਂ ਦਾ ਤੇ ਬੜਾ ਇੱਕ ਹੈ ਕਿ ਦੁਨੀਆ ਚੋਗੀਆਂ ਤੁਸੀਂ ਕੰਪੀਟੀਸ਼ਨ ਚ ਆਉਂਦੇ ਹੋ ਤੇ ਨਾਰਮਲੀ ਔਨ ਐਨ ਐਵਰੇਜ ਕਿੰਨੇ ਸਾਲਾਂ ਦੀ ਜੋਟੀ ਤੁਸੀਂ ਤਿਆਰ ਕਰ ਲੈਂਦੇ ਹੋ ਸਾਡਾ ਜਿਹੜਾ ਨਾ ਜੀ ਫਾਸਟੈਸਟ ਜਿਹੜੀ ਹੈ ਨਾ ਜੀ ਉਹ ਰਿਕਾਰਡ ਹੈ ਕੋਈ ਖੀਰੀ ਝੋਟੀ ਵੀ ਸਾਡੇ ਕੋਲ ਸੂਈ ਹੈ ਇਟ ਮੀਨਸ ਕਿ 2 ਸਾਲ ਕੋਈ 2 ਮਹੀਨੇ ਦੀ 2 ਸਾਲ 2-3 ਮਹੀਨੇ ਦੀ ਮਤਲਬ 25-26 ਮਹੀਨੇ ਦੀ ਝੋਟੀ ਜਿਹੜੀ ਹੈ ਲੇਕਿਨ
ਦੂਸਰੀ ਸਾਡੀ ਜ਼ਿਆਦਾਤਰ ਕੋਸ਼ਿਸ਼ ਹੈ ਕਿ ਚੋਟੀ ਦੌਂਦੀ ਸੂਏ ਦੌਂਦੀ ਸੂਏ ਕੋਈ 30 ਮਹੀਨੇ ਦੀ ਉਮਰ ਦੀ ਨਾ ਅੱਛਾ ਅੱਛਾ ਉਹਦੇ ਚ ਇਹਨਾਂ ਦਾ ਅਗਰ ਦੌਂਦੀ ਸੂਏ ਤਾਂ ਫਿਰ ਕਿਉਂਕਿ ਜਿਹੜਾ ਕੰਪੀਟੀਸ਼ਨ ਜਿਹੜਾ ਇਹਨਾਂ ਦੀ ਪਾਰਟੀਸਪੇਸ਼ਨ ਉਸ ਜਾਨਵਰ ਦੀ ਹੋ ਸਕਦੀ ਹੈ ਉਹ ਕ੍ਰਾਈਟੇਰੀਆ ਹੈ ਚਾਰ ਦਾਂਤ ਅਗਰ ਚੋਟੀ ਦੌਂਦੀ ਸੂਏ ਜਾਂ ਚੋਗੀ ਹੁੰਦੇ ਆ ਸੂਪ ਹੋਵੇ ਉਹ ਫਿਰ ਕਿਸੇ ਵੀ ਕਰੀਬੀ ਕੰਪੀਟੀਸ਼ਨ 'ਚ ਪ੍ਰੀਜੈਂਟ ਹੋ ਸਕਦੀ ਤੇ ਤਿਆਰੀ ਦੇ ਵਾਲੇ ਨਾਲ ਤੁਸੀਂ ਜਾਣਦੇ ਹੋ ਦੋ ਚੋਟੀਆਂ ਜਿਹੜੀਆਂ ਸਾਡੀਆਂ ਸੂਈਆਂ ਨਾਲ ਦੌਂਦੀਆਂ ਸਨ ਦੁੱਧ ਵੀ ਬੜਾ ਅੱਛਾ ਕੀਤਾ ਦੁੱਧ ਵੀ ਬੜਾ ਅੱਛਾ ਕੀਤਾ ਫਿਰ ਇੱਕ ਕੁਐਸਚਨ ਸਾਡਾ ਤੁਹਾਡੇ ਤੇ ਆਉਣਾ ਕਿ ਦੁੰਦੀ ਚੋਟੀ ਸੂਵੇ ਚੋਗੀ ਸੂਵੇ ਜਾਂ ਜਵਾਨ ਹੋ ਕੇ ਸੂਵੇ ਉਸ ਅੱਗੇ ਇਲੈਕਟ੍ਰੀਸ਼ਨ ਦੁੱਧ ਕੀ ਅਸਰ ਇਹ ਅਸੀਂ ਅੱਗੇ ਪੁੱਛਾਂਗੇ ਤੁਹਾਡੇ ਕੋਲ ਠੀਕ ਹੋ ਚਲੇ